ਤੁਸੀਂ ਸੁਣ ਰਹੇ ਹੋ ਪੁਰਤਗਾਲ ਪੰਜਾਬੀ ਪੋਡਕਾਸਟ। ਇਸ ਪੋਡਕਾਸਟ ਵਿੱਚ ਆਪਾਂ ਗੱਲ ਕਰਾਂਗੇ ਪੁਰਤਗਾਲ ਦੇ ਨਵੇਂ ਵਰਕ ਪਰਮਿਟ ਬਾਰੇ। ਕਿਵੇਂ ਤੁਸੀਂ ਪੁਰਤਗਾਲ ਵਿੱਚ 20 ਦਿਨਾਂ ਵਿੱਚ ਪੱਕੇ ਤੌਰ 'ਤੇ ਆ ਸਕਦੇ ਹੋ। ਇਹ ਵਰਕ ਪਰਮਿਟ ਕਿਵੇਂ ਲਿਆ ਜਾ ਸਕਦਾ ਹੈ। ਏਜੰਟਾਂ ਤੋਂ ਕਿਵੇਂ ਬਚਣਾ ਹੈ। ਇਸ ਵਰਕ ਪਰਮਿਟ ਨੂੰ ਲੈਣ ਲਈ ਕਿਹੜੇ ਤਰੀਕੇ ਵਰਤਣੇ ਚਾਹੀਦੇ ਹਨ। ਇਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਆਸਾਨ ਜਿਹੀ ਭਾਸ਼ਾ ਵਿੱਚ ਸਮਝਾਂਗੇ। ਜੁੜੇ ਰਹੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ। ਜੇਕਰ ਕੋਈ ਫਾਇਦਾ ਲੈ ਸਕਦਾ ਹੈ ਤਾਂ ਲੈ ਲਵੇ ਅਤੇ ਏਜੰਟਾਂ ਤੋਂ ਬਚ ਜਾਵੇ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਇਹ ਵਰਕ ਪਰਮਿਟ ਹੈ ਕੀ। ਪੁਰਤਗਾਲ ਸਰਕਾਰ ਵੱਲੋਂ ਇਮੀਗ੍ਰਾਂਟਸ ਨੂੰ ਲੀਗਲੀ ਪੱਕੇ ਤੌਰ 'ਤੇ ਪੁਰਤਗਾਲ ਵਿੱਚ ਕੰਮ ਕਰਨ ਲਈ ਸੱਦਣ ਵਾਸਤੇ ਇੱਕ ਪ੍ਰੋਗਰਾਮ ਬਣਾਇਆ ਗਿਆ ਹੈ। ਇਸ ਨੂੰ ਪੁਰਤਗਾਲੀ ਭਾਸ਼ਾ ਵਿੱਚ ਵਿਆ ਵੈਰਦ, ਇੰਗਲਿਸ਼ ਵਿੱਚ ਗ੍ਰੀਨਲੈਂਡ ਜਾਂ ਵਰਕ ਪਰਮਿਟ, ਆਪਾਂ ਆਪਣੀ ਪੰਜਾਬੀ ਭਾਸ਼ਾ ਵਿੱਚ ਕੰਮ ਕਰਨ ਵਾਲਾ ਵੀਜ਼ਾ ਕਹਿ ਸਕਦੇ ਹਾਂ। ਸਰਕਾਰ ਵੱਲੋਂ ਵੱਡੀਆਂ ਕੰਪਨੀਆਂ ਨਾਲ ਇੱਕ ਸਮਝੌਤਾ ਕੀਤਾ ਗਿਆ ਹੈ ਜਿਸ ਰਾਹੀਂ ਕੰਪਨੀਆਂ ਦੂਸਰੇ ਦੇਸ਼ਾਂ ਤੋਂ 20 ਦਿਨਾਂ ਵਿੱਚ ਕੰਮ ਕਰਨ ਲਈ ਬੰਦੇ ਮੰਗਵਾ ਸਕਦੀਆਂ ਹਨ। ਇਹ ਸਮਝੌਤਾ ਕੰਪਨੀਆਂ ਅਤੇ ਸਰਕਾਰ ਵਿਚਕਾਰ 1 ਅਪ੍ਰੈਲ ਨੂੰ ਹੋਇਆ ਸੀ। 15 ਅਪ੍ਰੈਲ ਤੋਂ ਇਸ ਕਾਨੂੰਨ ਜਾਂ ਕਹੀਏ ਕਿ ਇਸ ਸਿਸਟਮ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਕੰਪਨੀਆਂ ਜੇਕਰ ਸਾਰੇ ਕਾਗਜ਼ ਪੱਤਰ ਪੂਰੇ ਕਰਦੀਆਂ ਹਨ ਤਾਂ 20 ਦਿਨਾਂ ਵਿੱਚ ਕੋਈ ਵੀ ਪੁਰਤਗਾਲ ਪੱਕੇ ਤੌਰ 'ਤੇ ਆ ਜਾਵੇਗਾ। ਕਿਹੜੀਆਂ ਕੰਪਨੀਆਂ ਕਰ ਸਕਦੀਆਂ ਹਨ, ਕਿਹੜੇ ਪੇਪਰ ਚਾਹੀਦੇ ਹਨ, ਇਹਨਾਂ ਬਾਰੇ ਆਪਾਂ ਗੱਲ ਅੱਗੇ ਕਰਦੇ ਹਾਂ। ਪਹਿਲਾਂ ਆਪਾਂ ਇਹ ਜਾਣ ਲਈਏ ਕਿ ਪੁਰਤਗਾਲ ਨੂੰ ਇਸ ਜਲਦੀ ਵਾਲੇ ਵਰਕ ਪਰਮਿਟ ਦੀ ਲੋੜ ਕਿਉਂ ਪਈ। ਜਿਵੇਂ ਕਿ ਸਾਰੇ ਜਾਣਦੇ ਹੀ ਹਨ ਕਿ 3 ਜੂਨ 2024 ਨੂੰ ਪੁਰਤਗਾਲ ਦੀ ਸਰਕਾਰ ਵੱਲੋਂ ਪੱਕੇ ਹੋਣ ਵਾਲੇ ਪੇਪਰ ਬੰਦ ਕਰ ਦਿੱਤੇ ਗਏ ਸੀ। ਇਸ ਕਰਕੇ ਪੁਰਤਗਾਲ ਵਿੱਚ ਇਮੀਗ੍ਰਾਂਟਸ ਆਉਣੇ ਇੱਕ ਤਰ੍ਹਾਂ ਨਾਲ ਬੰਦ ਹੀ ਹੋ ਗਏ ਸੀ। ਪਰ ਪੁਰਤਗਾਲ ਵਿੱਚ ਕਾਮਿਆਂ ਦੀ ਹਮੇਸ਼ਾ ਲੋੜ ਰਹਿੰਦੀ ਹੈ। ਜਿਵੇਂ ਕਿ ਖੇਤੀਬਾੜੀ ਵਿੱਚ, ਟੂਰਿਸਟ ਸੈਕਟਰ ਵਿੱਚ ਕਾਮਿਆਂ ਦੀ ਬਹੁਤ ਵੱਡੀ ਜ਼ਰੂਰਤ ਹੈ। ਇਸ ਲਈ ਸਰਕਾਰ ਨੇ ਇੱਕ ਲੀਗਲ ਰਸਤਾ ਬਣਾਇਆ ਹੈ ਜਿਸ ਰਾਹੀਂ ਕਾਮਿਆਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਯੂਰਪੀਅਨ ਯੂਨੀਅਨ ਦੇ ਪੁਰਤਗਾਲ ਵਿੱਚ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਹਨ ਜਿਨ੍ਹਾਂ ਨੂੰ 2027 ਤੱਕ ਪੂਰਾ ਕਰਨਾ ਜ਼ਰੂਰੀ ਹੈ। ਇਸ ਲਈ ਕੰਸਟਰਕਸ਼ਨ ਏਰੀਏ ਵਿੱਚ ਕੰਮ ਕਰਨ ਵਾਲਿਆਂ ਦੀ ਬਹੁਤ ਜ਼ਰੂਰਤ ਹੈ। ਇਹ ਪੋਡਕਾਸਟ ਬਣਾਉਣ ਦਾ ਮਕਸਦ ਤੁਹਾਨੂੰ ਸਹੀ ਜਾਣਕਾਰੀ ਦੇਣਾ ਹੈ ਤਾਂ ਜੋ ਤੁਸੀਂ ਏਜੰਟਾਂ ਕੋਲ ਪੈਸਾ ਨਾ ਖਰਾਬ ਕਰੋ, ਕਿਉਂਕਿ ਇਹ ਵਰਕ ਪਰਮਿਟ ਸਿਰਫ ਬਹੁਤ ਵੱਡੀਆਂ ਕੰਪਨੀਆਂ ਦੁਆਰਾ ਹੀ ਲਿਆ ਜਾ ਸਕਦਾ ਹੈ। ਗੱਲ ਕਰਦੇ ਹਾਂ ਕਿ ਪੁਰਤਗਾਲ ਦੀਆਂ ਕਿਹੜੀਆਂ ਕੰਪਨੀਆਂ ਇਸ ਪਰਮਿਟ ਲਈ ਅਪਲਾਈ ਕਰ ਸਕਦੀਆਂ ਹਨ। ਕੰਪਨੀਆਂ ਦੀ ਗੱਲ ਕਰੀਏ ਤਾਂ ਜੇਕਰ ਕਿਸੇ ਕੰਪਨੀ ਕੋਲ 150 ਵਰਕਰ, ਭਾਵ ਕਿ ਇੱਕ ਕੰਪਨੀ ਜਿਸ ਕੋਲ 150 ਬੰਦਾ ਪਹਿਲਾਂ ਹੀ ਕੰਮ ਕਰ ਰਿਹਾ ਹੈ, ਉਹ ਕੰਪਨੀ ਇਸ ਵਰਕ ਪਰਮਿਟ 'ਤੇ ਬੰਦੇ ਮੰਗਵਾ ਸਕਦੀ ਹੈ। ਉਹ ਕੰਪਨੀ ਖੇਤੀਬਾੜੀ, ਟੂਰਿਸਟ ਸੈਕਟਰ ਜਾਂ ਕੰਸਟਰਕਸ਼ਨ ਵਾਲੇ ਕੰਮ ਦੀ ਵੀ ਹੋ ਸਕਦੀ ਹੈ। ਦੂਜਾ, ਉਹ ਕੰਪਨੀ ਦੀ ਸਾਲ ਦੀ ਆਮਦਨ 2.5 ਕਰੋੜ ਯੂਰੋ ਤੋਂ ਜ਼ਿਆਦਾ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਪੁਰਤਗਾਲ ਤੋਂ ਇਹ ਨਾ ਕਹਿ ਦੇਵੇ ਕਿ ਮੇਰੀ ਦੁਕਾਨ ਹੈ ਤੇ ਮੈਨੂੰ 15 ਲੱਖ ਦੇ, ਮੈਂ ਤੈਨੂੰ ਵਰਕ ਪਰਮਿਟ ਲੈ ਦਿੰਦਾ ਹਾਂ। ਇੱਦਾਂ ਨਹੀਂ ਹੋਣਾ। ਉਹ ਤੁਹਾਡੇ ਨਾਲ ਝੂਠ ਬੋਲ ਰਿਹਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੰਸਥਾਵਾਂ ਦੀ। ਜਿਵੇਂ ਕਿ ਬਹੁਤ ਸਾਰੀਆਂ ਸੰਸਥਾਵਾਂ ਹੁੰਦੀਆਂ ਨੇ, ਜਿਵੇਂ ਸਰਚ ਵਿਭਾਗ, ਬੈਂਕ ਜਾਂ ਹੋਰ ਇੱਦਾਂ ਦੇ ਡਿਪਾਰਟਮੈਂਟ, ਉਹ ਵੀ ਵਰਕ ਪਰਮਿਟ 'ਤੇ ਬੰਦੇ ਮੰਗਵਾ ਸਕਦੇ ਹਨ। ਉਸ ਸੰਸਥਾ ਦੇ 30 ਮੈਂਬਰ ਹੋਣੇ ਚਾਹੀਦੇ ਹਨ। ਸਾਲ ਦੀ ਕਮਾਈ 25 ਕਰੋੜ ਯੂਰੋ ਹੋਣੀ ਚਾਹੀਦੀ ਹੈ। ਯਾਦ ਰੱਖੋ ਕਿ ਛੋਟੀਆਂ ਕੰਪਨੀਆਂ ਨੂੰ ਇਸ ਸਕੀਮ ਵਿੱਚੋਂ ਬਾਹਰ ਰੱਖਿਆ ਗਿਆ ਹੈ। ਹੁਣ ਜਾਣਦੇ ਹਾਂ ਕਿ ਇਸ ਵਾਸਤੇ ਕੰਪਨੀ ਨੂੰ ਕੀ ਕਰਨਾ ਪਵੇਗਾ। ਕੰਪਨੀਆਂ ਨੂੰ ਬੰਦੇ ਨੂੰ 870 ਯੂਰੋ ਦਾ ਬੇਸਿਕ ਵਰਕ ਕੰਟਰੈਕਟ ਦੇਣਾ ਪਵੇਗਾ। ਬੰਦੇ ਦੇ ਰਹਿਣ ਵਾਸਤੇ ਰਿਹਾਇਸ਼ ਕੰਪਨੀ ਵੱਲੋਂ ਦਿੱਤੀ ਜਾਵੇਗੀ। ਬੰਦਾ ਜਦੋਂ ਪੁਰਤਗਾਲ ਵਿੱਚ ਆ ਜਾਵੇਗਾ ਤਾਂ ਉਸ ਨੂੰ ਕੰਮ ਦੀ ਅਤੇ ਭਾਸ਼ਾ ਦੀ ਸਿਖਲਾਈ ਦਾ ਪ੍ਰਬੰਧ ਵੀ ਕੰਪਨੀ ਵੱਲੋਂ ਕੀਤਾ ਜਾਵੇਗਾ। ਬੰਦੇ ਦੀ ਹੈਲਥ ਅਤੇ ਟਰੈਵਲ ਇੰਸ਼ੋਰੈਂਸ ਵੀ ਕੰਪਨੀ ਵੱਲੋਂ ਦਿੱਤੀ ਜਾਵੇਗੀ। ਜੇਕਰ ਕੰਪਨੀ ਇਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੀ ਹੈ ਤਾਂ ਉਹ ਕਿਸੇ ਲਈ ਵੀ ਵਰਕ ਪਰਮਿਟ ਅਪਲਾਈ ਕਰ ਸਕਦੀ ਹੈ ਤੇ 20 ਦਿਨਾਂ ਵਿੱਚ ਵਰਕ ਪਰਮਿਟ ਮਿਲ ਜਾਵੇਗਾ। ਕੰਪਨੀ ਕਿਵੇਂ ਲੱਭਣੀ ਹੈ? ਵਰਕ ਪਰਮਿਟ ਵਾਸਤੇ ਬਿਨਾਂ ਏਜੰਟਾਂ ਤੋਂ ਪੈਸੇ ਦਿੱਤੇ
ਕੰਪਨੀਆਂ ਕਿੱਦਾਂ ਲੱਭਣੀਆਂ ਹਨ? ਇਸ ਦੇ 2-3 ਤਰੀਕੇ ਹਨ, ਆਪਾਂ ਅੱਗੇ ਜਾਣਦੇ ਹਾਂ। ਪਹਿਲਾਂ ਆਪਾਂ ਇਹ ਸਮਝ ਲਈਏ ਕਿ ਇਹ ਸਾਰਾ ਸਿਸਟਮ ਕੰਮ ਕਿੱਦਾਂ ਕਰੇਗਾ। ਕੰਪਨੀ ਇਹ ਸਾਰੇ ਡਾਕੂਮੈਂਟ ਜੋ ਪਿੱਛੇ ਦੱਸੇ ਹਨ ਪੁਰਤਗਾਲ ਵਿੱਚ DGA-CCP ਦੇ ਦਫ਼ਤਰ ਵਿੱਚ ਜਮ੍ਹਾਂ ਕਰਾਏਗੀ। ਮੰਨ ਲਓ ਕਿ ਕੋਈ ਬੰਦਾ ਇੰਡੀਆ ਤੋਂ ਮੰਗਵਾਉਣਾ ਹੈ। ਕੰਪਨੀ DGA-CCP ਦੇ ਦਫ਼ਤਰ ਨੂੰ ਸਾਰੇ ਡਾਕੂਮੈਂਟ ਦੇਵੇਗੀ। DGA-CCP ਵਾਲੇ 2 ਦਿਨਾਂ ਦੇ ਅੰਦਰ ਇਹ ਸਾਰੀ ਡਿਟੇਲ ਇੰਡੀਆ ਵਿੱਚ ਪੁਰਤਗਾਲ ਦੀ ਅੰਬੈਸੀ ਨੂੰ ਭੇਜ ਦੇਵੇਗੀ। ਅੰਬੈਸੀ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਨੂੰ ਇੱਕ ਅਪਾਇੰਟਮੈਂਟ ਦੇਵੇਗੀ ਅਤੇ ਜਿਹੜੇ ਕਾਗਜ਼ ਪੱਤਰ ਉਹਨਾਂ ਨੂੰ ਤੁਹਾਡੇ ਤੋਂ ਚਾਹੀਦੇ ਹਨ ਉਹ ਤੁਹਾਡੇ ਤੋਂ ਲੈ ਲਵੇਗੀ। ਉਸ ਤੋਂ ਬਾਅਦ ਅੰਬੈਸੀ ਸਾਰਾ ਕੁਝ ਏਮਾ ਅਤੇ ਇਮੀਗ੍ਰੇਸ਼ਨ ਯੂਨਿਟ UCEF ਨੂੰ ਵੈਰੀਫਿਕੇਸ਼ਨ ਕਰਨ ਲਈ ਭੇਜੇਗੀ। 5 ਦਿਨਾਂ ਦੇ ਅੰਦਰ ਏਮਾ ਅਤੇ UCFE ਆਪਣਾ ਜਵਾਬ ਦੇ ਦੇਣਗੇ। ਇਹਨਾਂ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਕ ਅੰਬੈਸੀ ਡਿਸਾਈਡ ਕਰੇਗੀ ਕਿ ਵੀਜ਼ਾ ਦੇਣਾ ਹੈ ਜਾਂ ਨਹੀਂ, ਕਿਉਂਕਿ ਇਹ ਦੱਸਣਗੇ ਕਿ ਕੰਪਨੀ ਕਿਸ ਤਰ੍ਹਾਂ ਦੀ ਹੈ। ਜੇਕਰ ਸਭ ਠੀਕ ਰਹਿੰਦਾ ਹੈ ਤਾਂ ਤੁਹਾਨੂੰ 20 ਦਿਨਾਂ ਦੇ ਵਿੱਚ ਵੀਜ਼ਾ ਮਿਲ ਜਾਵੇਗਾ। ਜਦੋਂ ਤੁਸੀਂ ਪੁਰਤਗਾਲ ਆਓਗੇ ਉਸ ਤੋਂ ਬਾਅਦ ਇੱਥੇ ਤੁਹਾਡਾ ਰੈਜ਼ੀਡੈਂਸੀ ਕਾਰਡ ਅਪਲਾਈ ਹੋ ਜਾਵੇਗਾ। ਵਰਕ ਪਰਮਿਟ ਤੇ ਲੋਕ ਪੁਰਤਗਾਲ ਵਿੱਚ ਪਹਿਲਾਂ ਵੀ ਆਉਂਦੇ ਹਨ, ਪਰ ਉਸ ਲਈ ਬਹੁਤ ਟਾਈਮ ਲੱਗਦਾ ਹੈ। 6 ਤੋਂ 8 ਮਹੀਨੇ ਲੱਗ ਜਾਂਦੇ ਹਨ, ਪਰ ਇਸ ਨਵੀਂ ਸਕੀਮ ਰਾਹੀਂ ਬਹੁਤ ਜਲਦੀ ਹੋ ਜਾਵੇਗਾ। ਹੁਣ ਇੱਥੇ 2-3 ਤਰੀਕਿਆਂ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਕਿੱਦਾਂ ਇਹ ਵਰਕ ਪਰਮਿਟ ਬਿਨਾਂ ਏਜੰਟਾਂ ਤੋਂ ਲੈ ਸਕਦੇ ਹੋ। ਪਹਿਲਾਂ ਗੱਲ ਕਰਾਂਗੇ ਉਹਨਾਂ ਦੀ ਜਿਨ੍ਹਾਂ ਕੋਲ ਡਿਗਰੀਆਂ ਹਨ ਅਤੇ ਪੜ੍ਹੇ ਲਿਖੇ ਹਨ, ਜਿਵੇਂ ਕਿ ਇੰਜੀਨੀਅਰ ਅਤੇ IT ਸੈਕਟਰ ਵਾਲੇ। ਸਭ ਤੋਂ ਪਹਿਲਾਂ ਉਹ ਗੂਗਲ ਤੇ ਜਾ ਕੇ ਪੁਰਤਗਾਲ ਵਿੱਚ IT ਸੈਕਟਰ ਦੀਆਂ ਕੰਪਨੀਆਂ ਲੱਭੋ। ਤੁਸੀਂ ਲਿੰਕਡਇਨ ਤੇ ਬਹੁਤ ਆਸਾਨੀ ਨਾਲ ਇਸ ਤਰ੍ਹਾਂ ਦੀਆਂ ਕੰਪਨੀਆਂ ਲੱਭ ਸਕਦੇ ਹੋ। ਕੋਈ ਵੀ ਕੰਪਨੀ ਲੱਭ ਕੇ ਉਸ ਨੂੰ ਆਪਣੀ ਪ੍ਰੋਫਾਈਲ ਭੇਜੋ, ਉਹ ਤੁਹਾਡੇ ਨਾਲ ਖੁਦ ਸੰਪਰਕ ਕਰਨਗੇ। ਸਕਿੱਲ ਵਰਕਰ ਦੀ ਪੁਰਤਗਾਲ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਹੁਣ ਦੂਜੀ ਗੱਲ ਆ ਗਈ ਕਿ ਜਿਹੜੇ ਪੜ੍ਹੇ ਲਿਖੇ ਨਹੀਂ ਹਨ ਉਹ ਕੀ ਕਰਨ। ਇੱਕ ਤਾਂ ਉਹ ਇਹ ਸੇਮ ਤਰੀਕਾ ਵਰਤੋ ਖੇਤੀਬਾੜੀ ਅਤੇ ਕੰਸਟਰਕਸ਼ਨ ਦੀਆਂ ਕੰਪਨੀਆਂ ਵਾਸਤੇ। ਦੂਜਾ ਤਰੀਕਾ ਕਿ ਜੇਕਰ ਤੁਹਾਡਾ ਕੋਈ ਪੁਰਤਗਾਲ ਵਿੱਚ ਹੈ ਅਤੇ ਉਹ ਪੁਰਤਗਾਲ ਦੀ ਕਿਸੇ ਵੱਡੀ ਕੰਪਨੀ ਵਿੱਚ ਕੰਮ ਕਰਦਾ ਹੈ ਤਾਂ ਉਸ ਨੂੰ ਆਖੋ ਕਿ ਉਹ ਆਪਣੀ ਕੰਪਨੀ ਨਾਲ ਗੱਲ ਕਰੇ। ਜਿਹੜੇ ਆਪਣੇ ਵੀਰ ਪੁਰਤਗਾਲ ਵਿੱਚ ਖੇਤੀਬਾੜੀ ਜਾਂ ਹੋਰ ਵੱਡੀਆਂ ਕੰਪਨੀਆਂ ਵਿੱਚ ਕੰਮ ਕਰਦੇ ਹਨ ਉਹ ਆਪਣੇ ਦੋਸਤਾਂ ਮਿੱਤਰਾਂ ਦੀ ਮਦਦ ਕਰ ਸਕਦੇ ਹਨ। ਏਜੰਟਾਂ ਨੂੰ ਕੋਈ ਪੈਸਾ ਨਾ ਦਿਓ, ਕਿਉਂਕਿ ਇਸ ਬਾਰੇ ਅਜੇ ਬਹੁਤ ਕੁਝ ਸਾਹਮਣੇ ਆਉਣਾ ਬਾਕੀ ਹੈ। ਕੰਪਨੀਆਂ ਲਈ ਵੱਡੀ ਪ੍ਰੋਬਲਮ ਰਿਹਾਇਸ਼ ਦੀ ਆ ਸਕਦੀ ਹੈ, ਕਿਉਂਕਿ ਪੁਰਤਗਾਲ ਵਿੱਚ ਘਰਾਂ ਦੀ ਬਹੁਤ ਵੱਡੀ ਸਮੱਸਿਆ ਹੈ। ਬਹੁਤ ਸਾਰੀਆਂ ਹੋਰ ਗੱਲਾਂ ਹਨ ਜੋ ਅਜੇ ਕਲੀਅਰ ਨਹੀਂ ਹੋਈਆਂ। ਜੇਕਰ ਬੰਦਾ ਪੁਰਤਗਾਲ ਵਿੱਚ ਆ ਜਾਂਦਾ ਹੈ ਤਾਂ ਕੀ ਸਦਾ ਉਸ ਨੂੰ ਉਸੇ ਕੰਪਨੀ ਵਿੱਚ ਕੰਮ ਕਰਨਾ ਪਵੇਗਾ? ਉਸ ਨੂੰ ਰੈਜ਼ੀਡੈਂਸੀ ਕਾਰਡ ਕਿੰਨੀ ਦੇਰ ਵਿੱਚ ਮਿਲ ਜਾਵੇਗਾ? ਕੀ ਕੰਪਨੀ ਅਤੇ ਬੰਦੇ ਵਿੱਚ ਕੋਈ ਤਕਰਾਰ ਹੋਣ 'ਤੇ ਉਹ ਕੰਪਨੀ ਵਿੱਚੋਂ ਕੰਮ ਛੱਡ ਸਕਦਾ ਹੈ ਜਾਂ ਨਹੀਂ? ਇੱਦਾਂ ਦੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਜਵਾਬ ਸਰਕਾਰ ਵੱਲੋਂ ਅਜੇ ਕਲੀਅਰ ਨਹੀਂ ਕੀਤੇ ਗਏ। ਆਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੇ ਜਵਾਬ ਮਿਲ ਜਾਣਗੇ। ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ ਕਿ ਇਸ ਪੋਡਕਾਸਟ ਦਾ ਮਕਸਦ ਤੁਹਾਨੂੰ ਠੱਗੀ ਅਤੇ ਸਕੈਮ ਤੋਂ ਬਚਾਉਣਾ ਹੈ। ਕਿਸੇ ਵੀ ਏਜੰਟ ਦੇ ਚੱਕਰ ਵਿੱਚ ਨਾ ਆਓ। ਚੈਨਲ ਨਾਲ ਜੁੜੋ, ਜਿੱਦਾਂ ਹੀ ਨਵੀਆਂ ਅਪਡੇਟ ਆਉਣਗੀਆਂ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ।